ਸੰਗਰੂਰ ਦੇ ਤੂਰੀ ਸ਼ਹਿਰ ਨੂੰ ਪੈਦਲ ਘਰ ਘਰ ਜਾ ਕੇ ਸੈਨੇਟਾਈਜ਼ ਕਰ ਰਿਹਾ ਇਹ ਲੜਕਾ ਆਸਟ੍ਰੇਲੀਆ ਤੋਂ ਆਇਆ ਹੋਇਆ ਹੈ। ਵਿਦੇਸ਼ ਤੋਂ ਆਏ ਸ਼ੁਭਮ ਨਾਮ ਦੇ ਇਸ ਸ਼ਖਸ ਨੇ ਸ਼ਹਿਰ ਦੇ ਹਰ ਇੱਕ ਮੁਹੱਲੇ ਨੂੰ ਸੈਨੇਟਾਈਜ਼ ਕਰਨ ਦਾ ਬੀੜਾ ਚੱਕਿਆ ਹੈ, ਜਿਸ ਦੇ ਤਹਿਤ ਪਿਛਲੇ 3-4 ਦਿਨਾਂ ਤੋਂ ਸ਼ਹਿਰ ਦੇ ਹਰ ਇੱਕ ਵਾਰਡ ਦੇ ਘਰ ਘਰ ਜਾ ਕੇ ਉਸ ਨੂੰ ਸੈਨੇਟਾਈਜ਼ ਕਰ ਰਿਹਾ ਹੈ। ਸ਼ੁਭਮ ਦਾ ਕਹਿਣਾ ਹੈ ਕਿ ਉਹ ਪੂਰੇ ਸ਼ਹਿਰ ਨੂੰ ਸੈਨੇਟਾਈਜ਼ ਕਰੇਗਾ, ਜਦੋਂ ਤੱਕ ਸ਼ਹਿਰ ਸੈਨੇਟਾਈਜ਼ ਨਹੀਂ ਹੋ ਜਾਂਦਾ ਉਹ ਚੈਨ ਨਾਲ ਨਹੀਂ ਬੈਠੇਗਾ। ਸੈਨੇਟਾਈਜ਼ਰ ਦੇ ਮਿਸ਼ਰਣ ਬਾਰੇ ਉਸਦਾ ਕਹਿਣਾ ਹੈ ਕਿ ਉਸਨੇ 2-3 ਡਾਕਟਰਾਂ ਦੇ ਰਾਏ ਲੈ ਕੇ ਹਰਬਲ ਚੀਜ਼ਾਂ ਨੂੰ ਡਿਟੋਲ ਨਾਲ ਮਿਲਾ ਕੇ ਬਣਾਇਆ ਹੈ ਤਾਂ ਜੋ ਲੋਕਾਂ ਦੀ ਸਿਹਤ ਨੂੰ ਨੁਕਸਾਨ ਨਾ ਪਹੁੰਚੇ। ਦੂਜੇ ਪਾਸੇ ਸ਼ਰਨਜੀਤ ਸਿੰਘ ਨੇ ਕਿਹਾ ਕਿ ਸ਼ੁਭਮ ਦਾ ਇਹ ਬਹੁਤ ਵਧੀਆ ਉਪਰਾਲਾ ਹੈ, ਸ਼ਹਿਰ ਦੇ ਹਰ ਘਰ ਨੂੰ ਸੈਨੇਟਾਈਜ਼ ਕਰਨ ਦਾ ਸਲਾਘਾਯੋਗ ਕੰਮ ਹੈ। ਅਸੀਂ ਵਾਰਡ ਨੰਬਰ 1 ਕਰ ਚੁੱਕੇ ਹਾਂ, ਵਾਰਡ ਨੰਬਰ 5, ਵਾਰਡ ਨੰਬਰ 6 BSNL ਐਕਸਚੇਂਜ ਕੋਲ, ਵਾਰਡ ਨੰਬਰ 4 ਕਰ ਚੁੱਕੇ ਅਤੇ ਆਪਣਾ ਗੋਲ ਪਾਰ ਕਰ ਚੁੱਕੇ ਹਾਂ। ਮੰਡੀ ਨਿਊ ਅਨਾਜ ਮੰਡੀ ਕਰ ਸਕਦੇ ਹਾਂ, ਉੱਥੇ ਝੋਪੜੀਆਂ ਨੇ ਜਿਹੜੀਆਂ ਸਲਮਸ ਏਰੀਆ ਉਹ ਵੀ ਕਰ ਚੁੱਕੇ। ਅਸੀਂ ਸਿਰਫ ਇੱਕੋ ਹੀ ਰੱਖਿਆ ਕਿ ਆਪਣੇ ਲੋਕਾਂ ਨੂੰ ਇਹ ਕਰੋਨਾ ਦੀ ਜੋ ਮਹਾਂਮਾਰੀ ਪੂਰੇ ਵਿਸ਼ਵ ਵਿੱਚ ਫੈਲੀ ਹੋਈ ਹੈ ਉੱਥੋਂ ਆਪਣੇ ਲੋਕਾਂ ਨੂੰ ਬਚਾਇਆ ਜਾ ਸਕੇ ਅਤੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਸਕੇ। ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ ਸਾਡੇ ਵਾਰਡ ਦਾ। ਇਹਨਾਂ ਨੇ ਜਿਹੜਾ ਮੁੱਦਾ ਚੱਕਿਆ ਇਹ ਦਵਾਈ ਛਿੜਕਣ ਦਾ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਇਹ ਸ਼ੁਭਮ ਜੀ ਨੇ ਬਾਹਰੋਂ ਆਏ ਹੋਏ ਆਸਟ੍ਰੇਲੀਆ ਤੋਂ, ਇਹਨਾਂ ਨੇ ਬਹੁਤ ਵਧੀਆ ਸਲਾਘਾ ਜੋ ਕਦਮ ਚੱਕਿਆ ਜੀ। ਜਿਹੜਾ ਇਹ ਕਮੈਟੀ ਨੂੰ ਕੰਮ ਕਰਨਾ ਚਾਹੀਦਾ ਸੀ, ਇਹ ਸਾਡੇ ਭਰਾ ਆ ਕੇ ਬਾਹਰੋਂ ਆ ਕੇ ਇਹਨਾਂ ਨੇ ਕੰਮ ਸਾਡੇ ਵਾਰਡ ਦਾ ਸਾਰਾ ਉਹੀ ਮੁੱਦਾ ਚੱਕਿਆ। ਭਾਅ ਜੀ ਹਾਲਾਤ ਦੇ ਹਿਸਾਬ ਨਾਲ ਜਿਸ ਤਰ੍ਹਾਂ ਵੀ ਕਰੋਨਾ ਦਾ ਬਹੁਤ ਜ਼ਿਆਦਾ ਜ਼ੋਰ ਹੋ ਰਿਹਾ, ਉਸ ਹਿਸਾਬ ਨਾਲ ਜਿਹੜੀ ਆਪਣੀ ਗੌਰਮੈਂਟ ਆ ਪੰਜਾਬ ਦੀ ਉਹ ਕੋਈ ਵੀ ਕੰਮ ਨਹੀਂ ਕਰ ਰਹੀ। ਕੋਈ ਵੀ ਸਰਕਾਰੀ ਅਦਾਰਾ ਜਿਵੇਂ ਮਿਊਂਸੀਪਲ ਕਮੇਟੀਆਂ ਨੇ, ਉਹਨਾਂ ਦਾ ਕੋਈ ਬੰਦਾ ਨਹੀਂ ਅੱਜ ਤੱਕ ਕੋਈ ਇਹੋ ਜਿਹਾ ਕੰਮ ਕਰ ਰਿਹਾ। ਇਹ ਆਪਣੇ ਭਾਈ ਸਾਹਿਬ ਆਸਟ੍ਰੇਲੀਆ ਤੋਂ ਆਏ ਨੇ ਅਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਮੇਰਾ ਨਾਮ ਸ਼ਰਨਜੀਤ ਸਿੰਘ, ਮੈਂ ਕਹਿਣਾ ਚਾਹੁੰਦਾ ਹਾਂ ਸ਼ੁਭਮ ਸ਼ਰਮਾ ਜੋ ਕਿ ਆਸਟ੍ਰੇਲੀਆ ਤੋਂ ਸਟੱਡੀ ਕਰਕੇ ਆਏ ਨੇ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਡੀ ਕਲੋਨੀ ਲਈ ਅਤੇ ਹੋਰ ਵੀ ਕਲੋਨੀਆਂ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ। ਜੋ ਤੁਹਾਨੂੰ ਪਤਾ ਹੀ ਹੈ ਜਿਹੜੀ ਕਰੋਨਾ ਬਿਮਾਰੀ ਅੱਜ ਕੱਲ੍ਹ ਫੈਲੀ ਹੋਈ ਹੈ, ਇਹਨੂੰ ਰੋਕਣ ਲਈ ਇਹ ਬਹੁਤ ਵਧੀਆ ਸਾਰੇ ਮੁਹੱਲਿਆਂ 'ਚ ਸੈਨੀਟਾਈਜ਼ ਕਰ ਰਹੇ ਨੇ। ਸੋ ਮੈਂ ਬਹੁਤ ਬਹੁਤ ਧੰਨਵਾਦੀ ਕਰਦਾ ਉਹਨਾਂ ਦਾ ਜੋ ਕਿ ਸਾਡੇ ਮੁਹੱਲੇ 'ਚ ਸੈਨੀਟਾਈਜ਼ ਕਰਨ ਆਏ ਨੇ। ਸੰਗਰੂਰ ਤੋਂ ਕੁਲਬੀਰ ਨਾਮੋਲ ਦੀ ਰਿਪੋਰਟ, ਪੰਜਾਬ ਟੂਡੇ।